ਮੈਂ ਸਰਵਣ ਸਿੰਘ ਪਟੇਲ ਜੀ ਦੋਵਾਂ ਫੋਰਮਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਵਾ ਵੀ ਕੱਲ੍ਹ 28 ਤਰੀਕ ਆ ਪੰਜਾਬ ਦੇ ਵਿੱਚ ਜਿੰਨੇ ਭਾਜਪਾ ਦੇ ਉਮੀਦਵਾਰ ਆ ਉਹਨਾਂ ਦੇ ਖਿਲਾਫ਼ ਹਰਿਆਣੇ ਵਿੱਚ ਮੰਤਰੀਆਂ ਦੇ ਖਿਲਾਫ਼ ਭਾਜਪਾ ਦੇ ਖਿਲਾਫ਼ ਕੱਲ੍ਹ ਇੱਕ ਵੱਡਾ ਇੱਕ ਦਿਨਾ ਅੰਦੋਲਨ ਹੋਊਗਾ ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਰਨਵੀਰ ਸਿੰਘ ਜੀ ਸੰਧੂ, ਗੁਰਦਾਸਪੁਰ ਵਿੱਚ ਬੱਬੂ ਜੀ, ਤਰਨ ਤਾਰਨ ਦੇ ਵਿੱਚ ਮਨਜੀਤ ਸਿੰਘ ਮੰਨਾ, ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ, ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਿੱਟੂ ਜੀ, ਪਟਿਆਲੇ ਦੇ ਵਿੱਚ ਪਰਨੀਤ ਕੌਰ ਜੀ, ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇਹ ਉਮੀਦਵਾਰਾਂ ਦੇ ਘਰਾਂ ਮੂਹਰੇ ਇੱਕ ਦਿਨਾ ਮੋਰਚਾ ਲੱਗੂਗਾ, ਇਸ ਤਰ੍ਹਾਂ ਹਰਿਆਣੇ 'ਚ। ਔਰ ਉਹੀ ਸਵਾਲ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਇੱਕ ਤੋਂ ਬਾਅਦ ਦੋ ਨੂੰ ਤੁਹਾਨੂੰ ਦੇਖਾਂਗੇ, ਜਿਹੜੇ ਕਹਿੰਦੇ ਸੀ ਤੁਹਾਨੂੰ ਡੁਗਰੀ ਗੱਲ ਕਰ ਦਾਂਗੇ, ਅਸੀਂ ਪੁਰਾਮਨ ਢੰਗ ਨਾਲ ਪੀਸਫੁੱਲੀ ਆਵਾਂਗੇ ਤੁਹਾਡੇ ਘਰਾਂ ਗਾੜੀ, ਇਹ ਡੈਮੋਕਰੈਟਿਕ ਸਾਡਾ ਹੱਕ ਹੈਗਾ ਵਾ। ਔਰ ਸਵਾਲ ਫਿਰ ਚੱਕਾਂਗੇ ਵੀ ਤੁਹਾਡੇ 10 ਸਾਲ ਰਹੇ ਪ੍ਰਧਾਨ ਮੰਤਰੀ ਜੀ ਨੇ MSP ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ ਸੀ, ਭੱਜ ਨਿਕਲੇ ਆ। ਤੁਹਾਡੇ ਪ੍ਰਧਾਨ ਮੰਤਰੀ ਜੀ ਦਾ ਵਾਅਦਾ ਸੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ, ਨਹੀਂ ਪੂਰਾ ਹੋਇਆ, ਨਹੀਂ ਵਫਾ ਕਰ ਸਕੇ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਜਿਹੜੀਆਂ ਦੇਸ਼ ਦੀਆਂ 16 ਕੰਪਨੀਆਂ ਦਾ ਢਿੱਡ ਭਰ ਨੂੰ ਇਹਨਾਂ ਨੇ ਬਣਾਈ ਹੈਗੀ ਆ, ਉਹ ਸਾਡੇ ਲਈ ਠੀਕ ਨਹੀਂ ਹੈਗੀ, ਸਰਕਾਰ ਆਪਣੇ ਬੇਸ 'ਤੇ ਫਸਲੀ ਬੀਮਾ ਯੋਜਨਾ ਬਣਾਵੇ, ਇਹਦੀ ਗੱਲ ਮੰਗ ਕਰਾਂਗੇ। ਭਾਰਤ WTO ਤੋਂ ਬਾਹਰ ਆਵੇ, ਮਜ਼ਦੂਰਾਂ ਲਈ ਰੁਜ਼ਗਾਰ, 200 ਦਿਨ ਦਾ 700 ਰੁਪਈਆ ਦਿਹਾੜੀ, ਇਹ ਮੰਗਾਂ ਨੇ ਸਾਡੀਆਂ ਜਿਹੜੀਆਂ ਤੁਹਾਨੂੰ। ਔਰ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਕਿ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਦਿੱਲੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ? ਇਹ ਸਵਾਲ ਲੈ ਕੇ ਆਵਾਂਗੇ। ਫਿਰ ਤੁਸੀਂ ਸਾਡਾ 450 ਕਿਸਾਨ ਜ਼ਖਮੀ ਕੀਤਾ, ਇਹ ਸਵਾਲਾਂ ਦੇ ਜਵਾਬ ਮੰਗਾਂਗੇ ਤੁਹਾਡੇ ਕੋਲ। ਤੁਸੀਂ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਕਿਉਂ ਸ਼ਹੀਦ ਕੀਤਾ? ਔਰ ਤੁਸੀਂ ਨੈਸ਼ਨਲ ਹਾਈਵੇ 'ਤੇ ਦੀਵਾਰਾਂ ਕਿਹੜੇ ਕਾਨੂੰਨ ਤਹਿਤ ਕੱਢੀਆਂ? ਇਹਦਾ ਜਵਾਬ ਤਾਂ ਅਸੀਂ ਮੰਗਾਂਗੇ ਤੁਹਾਡੇ ਕੋਲ। ਔਰ ਇਸ ਲਈ ਆਵਾਂਗੇ ਭਾਈ, ਜੋ ਤੁਸੀਂ ਕਰਨਾ ਹੋ, ਤੁਸੀਂ ਜਾਬਰ ਜੇ ਵੱਡੇ ਜੇ ਤਾਕਤ ਆ ਤੁਹਾਡੇ ਕੋਲ, ਜੋ ਮਰਜ਼ੀ ਕਰ ਲਿਓ, ਨੰਗੇ ਪਿੰਡੇ ਨੰਗੇ ਹੱਥ। ਔਰ ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਭਾਜਪਾ ਦਾ ਅਸਲ ਚਿਹਰਾ ਅਸੀਂ ਨੰਗਾ ਕਰਾਂਗੇ। ਅਸੀਂ ਦੇਸ਼ ਦੇ ਸਾਰੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ ਭੈਣਾਂ ਨੂੰ ਸੱਦਾ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਕੱਲ੍ਹ ਦੇ ਪ੍ਰੋਗਰਾਮ ਵਿੱਚ ਆਪਣੀ ਸ਼ਮੂਲੀਅਤ ਕਰੋ। ਧੰਨਵਾਦ। ਮੈਂ ਸਰਵਣ ਸਿੰਘ ਪਟੇਲ ਜੀ ਦੋਵਾਂ ਫੋਰਮਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਵਾ ਵੀ ਕੱਲ੍ਹ 28 ਤਰੀਕ ਆ ਪੰਜਾਬ ਦੇ ਵਿੱਚ ਜਿੰਨੇ ਭਾਜਪਾ ਦੇ ਉਮੀਦਵਾਰ ਆ ਉਹਨਾਂ ਦੇ ਖਿਲਾਫ਼ ਹਰਿਆਣੇ ਵਿੱਚ ਮੰਤਰੀਆਂ ਦੇ ਖਿਲਾਫ਼ ਭਾਜਪਾ ਦੇ ਖਿਲਾਫ਼ ਕੱਲ੍ਹ ਇੱਕ ਵੱਡਾ ਇੱਕ ਦਿਨਾ ਅੰਦੋਲਨ ਹੋਊਗਾ ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਰਨਵੀਰ ਸਿੰਘ ਜੀ ਸੰਧੂ, ਗੁਰਦਾਸਪੁਰ ਵਿੱਚ ਬੱਬੂ ਜੀ, ਤਰਨ ਤਾਰਨ ਦੇ ਵਿੱਚ ਮਨਜੀਤ ਸਿੰਘ ਮੰਨਾ, ਫਰੀਦਕੋਟ ਦੇ ਵਿੱਚ ਹੰਸ ਰਾਜ ਹੰਸ, ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਿੱਟੂ ਜੀ, ਪਟਿਆਲੇ ਦੇ ਵਿੱਚ ਪਰਨੀਤ ਕੌਰ ਜੀ, ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਇਹ ਉਮੀਦਵਾਰਾਂ ਦੇ ਘਰਾਂ ਮੂਹਰੇ ਇੱਕ ਦਿਨਾ ਮੋਰਚਾ ਲੱਗੂਗਾ, ਇਸ ਤਰ੍ਹਾਂ ਹਰਿਆਣੇ 'ਚ। ਔਰ ਉਹੀ ਸਵਾਲ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਇੱਕ ਤੋਂ ਬਾਅਦ ਦੋ ਨੂੰ ਤੁਹਾਨੂੰ ਦੇਖਾਂਗੇ, ਜਿਹੜੇ ਕਹਿੰਦੇ ਸੀ ਤੁਹਾਨੂੰ ਡੁਗਰੀ ਗੱਲ ਕਰ ਦਾਂਗੇ, ਅਸੀਂ ਪੁਰਾਮਨ ਢੰਗ ਨਾਲ ਪੀਸਫੁੱਲੀ ਆਵਾਂਗੇ ਤੁਹਾਡੇ ਘਰਾਂ ਗਾੜੀ, ਇਹ ਡੈਮੋਕਰੈਟਿਕ ਸਾਡਾ ਹੱਕ ਹੈਗਾ ਵਾ। ਔਰ ਸਵਾਲ ਫਿਰ ਚੱਕਾਂਗੇ ਵੀ ਤੁਹਾਡੇ 10 ਸਾਲ ਰਹੇ ਪ੍ਰਧਾਨ ਮੰਤਰੀ ਜੀ ਨੇ MSP ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ ਸੀ, ਭੱਜ ਨਿਕਲੇ ਆ। ਤੁਹਾਡੇ ਪ੍ਰਧਾਨ ਮੰਤਰੀ ਜੀ ਦਾ ਵਾਅਦਾ ਸੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ, ਨਹੀਂ ਪੂਰਾ ਹੋਇਆ, ਨਹੀਂ ਵਫਾ ਕਰ ਸਕੇ।
ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਜਿਹੜੀਆਂ ਦੇਸ਼ ਦੀਆਂ 16 ਕੰਪਨੀਆਂ ਦਾ ਢਿੱਡ ਭਰ ਨੂੰ ਇਹਨਾਂ ਨੇ ਬਣਾਈ ਹੈਗੀ ਆ, ਉਹ ਸਾਡੇ ਲਈ ਠੀਕ ਨਹੀਂ ਹੈਗੀ। ਸਰਕਾਰ ਆਪਣੇ ਬੇਸ 'ਤੇ ਫਸਲੀ ਬੀਮਾ ਯੋਜਨਾ ਬਣਾਵੇ, ਇਹਦੀ ਗੱਲ ਮੰਗ ਕਰਾਂਗੇ। ਭਾਰਤ WTO ਤੋਂ ਬਾਹਰ ਆਵੇ, ਮਜ਼ਦੂਰਾਂ ਲਈ ਰੁਜ਼ਗਾਰ, 200 ਦਿਨ ਦਾ 700 ਰੁਪਈਆ ਦਿਹਾੜੀ, ਇਹ ਮੰਗਾਂ ਨੇ ਸਾਡੀਆਂ ਜਿਹੜੀਆਂ ਹੈ ਤੁਹਾਨੂੰ। ਔਰ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਕਿ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਦਿੱਲੀ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦੇ? ਇਹ ਸਵਾਲ ਲੈ ਕੇ ਆਵਾਂਗੇ। ਤੇ ਤੁਸੀਂ ਸਾਡਾ 450 ਕਿਸਾਨ ਜ਼ਖਮੀ ਕੀਤਾ, ਇਹ ਸਵਾਲਾਂ ਦੇ ਜਵਾਬ ਮੰਗਾਂਗੇ ਤੁਹਾਡੇ ਕੋਲ। ਤੁਸੀਂ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਕਿਉਂ ਸ਼ਹੀਦ ਕੀਤਾ? ਔਰ ਤੁਸੀਂ ਨੈਸ਼ਨਲ ਹਾਈਵੇ 'ਤੇ ਦੁਬਾਰਾਂ ਕਿਹੜੇ ਕਾਨੂੰਨ ਤਹਿਤ ਕੱਢੀਆਂ? ਇਹਦਾ ਜਵਾਬ ਤਾਂ ਅਸੀਂ ਮੰਗਾਂਗੇ ਤੁਹਾਡੇ ਕੋਲ। ਔਰ ਇਸ ਲਈ ਆਵਾਂਗੇ ਭਾਈ, ਜੋ ਤੁਸੀਂ ਕਰਨਾ ਹੋ, ਤੁਸੀਂ ਜਾਬਰ ਜੇ ਵੱਡੇ ਜੇ ਤਾਕਤ ਆ ਤੁਹਾਡੇ ਕੋਲ, ਜੋ ਮਰਜ਼ੀ ਕਰ ਲਿਓ, ਨੰਗੇ ਪਿੰਡੇ ਨੰਗੇ ਹੱਥ। ਔਰ ਪੂਰੀ ਦੇਸ਼ ਦੁਨੀਆ ਦੇ ਸਾਹਮਣੇ ਭਾਜਪਾ ਦਾ ਅਸਲ ਚਿਹਰਾ ਅਸੀਂ ਨੰਗਾ ਕਰਾਂਗੇ। ਅਸੀਂ ਦੇਸ਼ ਦੇ ਸਾਰੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ ਭੈਣਾਂ ਨੂੰ ਸੱਦਾ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਕੱਲ੍ਹ ਦੇ ਪ੍ਰੋਗਰਾਮ ਵਿੱਚ ਆਪਣੀ ਸ਼ਮੂਲੀਅਤ ਕਰੋ। ਧੰਨਵਾਦ।